ਓ ਹੈਲੋ ਗਾਈਜ਼, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ? ਉਮੀਦ ਹੈ ਸਾਰੇ ਬਹੁਤ ਵਧੀਆ ਹੋਵੋਗੇ, ਜਿੱਥੇ ਵੀ ਹੋਵੋਗੇ ਵਧੀਆ ਹੀ ਹੋਵੋਗੇ। ਅਤੇ ਅੱਜ ਫਿਲਹਾਲ ਮੈਂ ਘਰੇ ਹਾਂ, ਅਤੇ ਅੱਜ ਪਹਿਲਾਂ ਤੁਹਾਨੂੰ ਮੌਸਮ ਦਿਖਾਉਂਦੇ ਹਾਂ ਬਾਹਰਲਾ ਕਿੱਦਾਂ ਦਾ। ਔਰ ਦੇਖ ਲਓ, ਇੱਧਰ ਮੌਸਮ ਪੂਰੀ ਧੁੱਪ ਹੋ ਰਹੀ ਆ, ਫਿਲਹਾਲ ਮੈਂ ਘਰੇ ਹੀ ਹਾਂ। ਤੋ ਗਾਈਜ਼, ਬਾਹਰ ਤੁਸੀਂ ਦੇਖ ਲਿਆ ਫੁੱਲ ਧੁੱਪ ਆ, ਫੁੱਲ ਗਰਮੀ ਆ। ਅਤੇ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸੋਰੀ ਮੰਗਦਾ, ਬਲੌਗ ਲੇਟ ਹੋ ਗਿਆ। ਬਲੌਗ ਕਿਉਂ ਲੇਟ ਹੋਇਆ? ਇੱਕ ਸਰਪ੍ਰਾਈਜ਼ ਸੀਗਾ, ਉਹ ਤਿਆਰ ਕਰ ਰਿਹਾ ਹਾਂ। ਕੀ ਸਰਪ੍ਰਾਈਜ਼ ਆ ਉਹ ਤੁਹਾਨੂੰ ਇਸ ਬਲੌਗ 'ਚ ਦੇਖਣ ਨੂੰ ਮਿਲੂਗਾ ਅੱਗੇ ਜਾਂ ਨੈਕਸਟ ਬਲੌਗ 'ਚ। ਹੁਣ ਜਿਹੜੇ ਬਲੌਗ ਆ ਰਿਹਾ, ਕੋਸ਼ਿਸ਼ ਫੁੱਲ ਆ ਸਾਡੀ ਕਿ ਜਲਦੀ ਤੋਂ ਜਲਦੀ ਬਲੌਗ ਆਵੇ, ਕਿਉਂਕਿ ਪਿੱਛੇ ਬਹੁਤ ਟਾਈਮ ਹੋ ਗਿਆ, ਹੁਣ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ, ਮਹੀਨੇ ਤੋਂ ਇੱਕ ਦੋ ਦਿਨ ਜ਼ਿਆਦਾ ਹੀ ਹੋ ਗਿਆ ਬਲੌਗ ਨਹੀਂ ਆਇਆ। ਅਤੇ ਉਹਦਾ ਕੋਈ ਚੱਕਰ ਨਹੀਂ, ਸੋਰੀ ਆ, ਲੇਟ ਹੋ ਗਏ ਹੈਗੇ। ਅਤੇ ਹੁਣ ਅਸੀਂ ਕੋਸ਼ਿਸ਼ ਪੂਰੀ ਆ ਸਾਡੀ ਕਿ ਬਲੌਗ ਜਲਦੀ ਤੋਂ ਜਲਦੀ ਆਵੇ, ਅਤੇ ਤੁਹਾਨੂੰ ਬ੍ਰੈਂਡ ਬੋਏ ਨਾਲ ਦੱਸਾਂਗੇ ਕੀ ਆ ਸਰਪ੍ਰਾਈਜ਼। ਅਤੇ ਇੱਕ ਮੈਂ ਨਵਾਂ ਚੈਨਲ ਖੋਲਿਆ ਸੀ ਗੇਮਿੰਗ ਦਾ, ਜੱਗੂ ਗੇਮਰ ਚੈਨਲ ਦਾ ਨਾਮ ਆ, ਆਹ ਦੇਖ ਸਕਦੇ ਹੋ ਉੱਥੇ ਫੋਟੋ। ਅਤੇ ਮੈਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਜਾ ਕੇ ਸਪੋਰਟ ਪੂਰੀ ਦਿਓ ਆਪਣੀ। ਅਤੇ ਮੈਂ ਇਸ ਚੈਨਲ 'ਤੇ 2 ਵੀਡੀਓ ਪਾਤੀ ਆ, ਅੱਜ 23 ਤਰੀਕ ਆ, ਅਤੇ ਮੈਨੂੰ ਨਹੀਂ ਪਤਾ ਬਲੌਗ ਕਦੋਂ ਨੂੰ ਆਉਣਾ ਇਹ। 23 ਤਰੀਕ ਆ, ਅੱਜ ਇੱਕ ਹੋਰ ਇਹਦਾ ਦੂਸਰਾ ਪਾਰਟ ਆਊਗਾ। 2 ਵੀਡੀਓ ਪਾਈਆਂ, ਇੱਕ ਵੀਡੀਓ 'ਤੇ ਦੱਸਿਆ ਸੀਗਾ ਇਹ ਗੇਮ 'ਚ ਕੀ ਹੋ ਰਿਹਾ, ਆਰਮੇਡ ਹਿਸਟ ਗੇਮ ਦਾ ਨਾਮ ਆ, ਉਹ ਮੈਂ ਖੇਡੀ ਸੀਗੀ ਚੈਨਲ 'ਤੇ। 2 ਵੀਡੀਓ ਔਲਰੇਡੀ ਪਾਤੀਆਂ, ਇੱਕ ਐਪੀਸੋਡ ਆ ਇੱਕ ਵੀਡੀਓ 'ਚ ਦੱਸਿਆ ਸੀਗਾ, ਅਤੇ ਹੁਣ ਦੂਜਾ ਪਾਰਟ ਅੱਜ 23 ਤਰੀਕ ਨੂੰ ਯੂਟਿਊਬ 'ਤੇ ਆ ਰਿਹਾ ਸ਼ਾਮੀ 4 ਵਜੇ। ਅਤੇ ਫੁੱਲ ਸਪੋਰਟ ਕਰਿਓ, ਅਤੇ ਦੇਖਦੇ ਹਾਂ ਇਹ ਬਲੌਗ ਕਦੋਂ ਪੈਂਦਾ ਆ। ਬਸ ਹੁਣ ਜਿੱਦਾਂ ਤੁਸੀਂ ਦੇਖਿਆ, ਕ੍ਰਿਸਟੀਆਨੋ ਨੇ ਨਵਾਂ ਚੈਨਲ ਖੋਲ ਲਿਆ, ਉੱਤੇ ਕੁਛ ਹੀ ਘੰਟਿਆਂ 'ਚ ਮਿਲੀਅਨਸ ਪਾਰ ਚੱਲ ਗਿਆ, ਅਤੇ ਬਹੁਤ ਹੀ ਵਧੀਆ ਲੱਗਿਆ। ਅਤੇ ਸਿੱਧੂ ਮੂਸੇਵਾਲਾ ਦਾ ਅਟੈਚ ਸੌਂਗ ਆ ਰਿਹਾ, ਅਤੇ ਉਹ ਵੀ ਵੇਟ ਚੱਲ ਰਹੀ ਆ ਉਹਦੀ ਵੀ। ਅਤੇ ਹੁਣ ਮੈਂ ਘਰੇ ਹਾਂ, ਅਤੇ ਸ਼ਾਮ ਨੂੰ ਸ਼ਾਇਦ ਮੈਂ ਬ੍ਰੈਂਡ ਬੋਏ ਕੋਲ ਜਾਵਾਂ, ਅਤੇ ਤੁਹਾਨੂੰ ਅੱਗੇ ਬਲੌਗ ਕੰਟੀਨਿਊ ਮਿਲੂਗਾ। ਅਤੇ ਚਲੋ ਮਿਲਦੇ ਹਾਂ। ਤਾਂ ਗਾਇਸ, ਅਸੀਂ ਬ੍ਰੈਂਡ ਬੋਏ ਕੋਲ ਪਹੁੰਚ ਗਏ ਹਾਂ, ਅਤੇ ਸ਼ਾਮ ਦਾ ਟਾਈਮ ਹੋ ਗਿਆ, ਅਤੇ ਜਿਹੜਾ ਸਰਪ੍ਰਾਈਜ਼ ਤੁਹਾਨੂੰ ਕਿਹਾ ਸੀਗਾ ਉਹ ਅਸੀਂ ਹੌਲੀ ਹੌਲੀ ਹੁਣ ਦੱਸਦੇ ਹਾਂ ਅੱਗੇ। ਟਾਈਮ ਤਾਂ ਹੋ ਗਿਆ ਸ਼ਾਮ ਦਾ, ਬਹੁਤ ਚਿਰ ਬਾਅਦ ਬਲੌਗ ਆਇਆ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਾਈ, ਸਤਿ ਸ਼੍ਰੀ ਅਕਾਲ, ਅਤੇ ਬਾਕੀ ਗੱਲ ਕਹਿਣ ਲੱਗਾ, ਗੁੱਸਾ ਨਾ ਕਰੋ, ਆਦਮ ਨਮਸਕਾਰ ਹੈ। ਸਪਰਾਈ ਆਪਣਾ ਰੈਡੀ ਆ, ਬਸ ਉਹਦੇ ਲਈ ਸਮਾਨ ਜਿਹਾ ਲੈਣ ਚੱਲੇ ਹਾਂ, ਅਤੇ ਬਹੁਤ ਵਧੀਆ ਮੈਨੂੰ ਲੱਗਦਾ, ਉਮੀਦ ਆ ਵੀ ਤੁਹਾਨੂੰ ਪਸੰਦ ਆਊਗਾ। ਸਹੀ ਆ, ਅਤੇ ਅਸੀਂ ਤੁਹਾਨੂੰ ਵੀ ਕਰਦੇ ਹਾਂ ਸ਼ੋਅ, ਫਿਲਹਾਲ ਮਾਰਕੀਟ ਚੱਲੇ ਹਾਂ, ਤੁਹਾਨੂੰ ਦੱਸਦੇ ਬਾਅਦ। ਠੀਕ ਹੈ, ਅਤੇ ਅਸੀਂ ਹੁਣ ਫਿਰ ਆ ਗਏ ਹਾਂ ਸਰਪ੍ਰਾਈਜ਼ 'ਤੇ। ਸਰਪ੍ਰਾਈਜ਼ ਆਪਣਾ ਆ ਵਾ ਵੀ ਬਾਬੇ ਦੀ ਕਿਰਪਾ ਨਾਲ ਪੀਜ਼ਾ ਖਰੀਦਿਆ ਵਾ। ਠੀਕ ਆ, ਪੀਜ਼ਾ ਇਕੱਲਾ ਠੀਕ ਹੈ ਜੀ, ਇਹ ਰੈਸਟੋਰੈਂਟ ਆ, ਯਾਨੀ ਕਿ ਨਾਲ ਆਪਣੇ ਕੋਲ ਬਾਰ ਵਾ, ਕੌਫੀ ਦਾ ਵੀ ਕੰਮ ਆ, ਪੀਜ਼ਾ ਵੀ ਬਣਦਾ ਵਾ। ਸਹੀ ਆ, ਅਤੇ ਬਾਕੀ ਤੁਹਾਨੂੰ ਅਸੀਂ ਮੈਨਿਊ ਵੀ ਦਿਖਾਉਂਦੇ ਹਾਂ। ਇਹੀ ਸਰਪ੍ਰਾਈਜ਼ ਸੀ ਜਿਹਦੇ ਕਰਕੇ ਅੱਜ ਤੱਕ ਕੋਈ ਵਲੌਗ ਨਹੀਂ ਪਿਆ। ਬਵੀਦਾ ਆਪਣੇ ਕੋਲ ਹਰ ਇੱਕ ਕੁਆਲਿਟੀ ਦਾ ਹੈਗਾ ਵਾ ਟੋਟਲ, ਬਾਕੀ ਤੁਹਾਨੂੰ ਜੱਗੂ ਦੱਸ। ਇਹਦਾ ਕਰਕੇ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ, ਬਲੌਗ ਥੋੜ੍ਹੀ ਜਿਹੀ ਲੇਟ ਹੋ ਗਿਆ, ਅਤੇ ਹੁਣ ਆਹ ਤਾਂ ਮੇਰੇ ਕੋਲ ਮੈਨਿਊ ਹੈਗਾ, ਇੱਥੇ ਤੁਹਾਨੂੰ ਆਰਾਮ ਨਾਲ ਇੱਥੇ ਬਹਿ ਕੇ ਤੁਹਾਨੂੰ ਦੱਸਦੇ ਹਾਂ ਕੀ ਕੁਛ ਹੈਗਾ ਆ, ਅਤੇ ਕੀ ਕੁਛ ਤੁਹਾਡੇ ਲਈ ਅਸੀਂ ਫਾਇਦੇ ਲਈ ਆ, ਕੀ ਨਹੀਂ ਫਾਇਦੇ। ਅਤੇ ਬਾਕੀ ਆਹ ਤੁਸੀਂ ਬਾਹਰ ਤਰਾਸਾ ਵੇਖ ਸਕਦੇ, ਬਹਿਣ ਲਈ ਬਹੁਤ ਵਧੀਆ ਤਰਾਸਾ ਵਾ, ਡਬਲ ਡਬਲ ਲਾ ਲਓ, ਅਤੇ 4 ਟੇਬਲ ਆ, ਸਿੰਗਲ 8 ਵਾ, ਬਹੁਤ ਵਧੀਆ ਬਹਿਣ ਦਾ ਜੁਗਾੜ ਵਾ। ਲਾਈਟਾਂ ਲੁਟਾਂ ਜਿੰਨੇ ਜੋਗੇ ਹੈਗੇ ਲਾਈਆਂ ਵਾ, ਬਾਕੀ ਹੌਲੀ ਹੌਲੀ ਅਜੇ ਨਵੇਂ ਆ, ਹੌਲੀ ਹੌਲੀ ਸਾਰਾ ਕੁਝ ਸਿੱਖਾਂਗੇ। ਸਹੀ ਆ, ਅਤੇ ਸੈਂਟਰ ਦੇ ਵਿੱਚ ਮੇਨ ਪੈਂਦਾ ਪਲਾਸਾ ਮਯੂਰ ਦੇ ਵਿੱਚ, ਜਿਹੜਾ ਮਯੂਰ ਕਾਈਆ ਵਾ, ਉੱਥੇ ਆਪਣਾ ਪੀਜ਼ਾ ਵਾ, ਆਹ ਵਾਲਾ ਆਹ ਫਰੰਟ ਜੀ। ਸਹੀ ਆ, ਇਹ ਵਾਲਾ ਫਰੰਟ ਵਾ ਆਪਣੇ ਪੀਜ਼ੇ ਦਾ ਵਾਲੇ। ਲਓ ਜੀ, ਆਹ ਅਸੀਂ ਬਹਿ ਗਏ ਹਾਂ ਬਾਹਰ ਤਰਾਸੇ 'ਤੇ, ਤੁਹਾਨੂੰ ਹੁਣ ਆਪਣਾ ਮੀਨੂ ਦਿਖਾ ਲਾਂਗੇ। ਸਹੀ ਆ, ਅਤੇ ਆਪਣੇ ਨਾਲ ਜੱਗੂ ਬਲੌਗ ਬ੍ਰੈਂਡ ਬੋਏ, ਇਹ ਬ੍ਰੈਂਡ ਬੋਏ ਪਤਾ ਕਿੱਦਾਂ ਨਾਮ ਪਿਆ ਸੀਗਾ, ਅਸੀਂ ਗਏ ਸੀਗੇ ਪਲਾਈਏ 'ਤੇ, ਉਹ ਸ਼ੋਟ ਇੱਥੇ ਤੁਹਾਨੂੰ ਲਾਉਂਦਾ, ਉੱਥੇ ਬ੍ਰੈਂਡ ਬੋਏ ਕਹਿੰਦੇ ਪਲਾਈਏ 'ਤੇ ਫੜ ਕੇ, ਕਹਿੰਦੇ ਬ੍ਰੈਂਡ ਬੋਏ ਐਕਸ਼ਨ ਜਿਹਾ ਕੀਤਾ, ਉੱਥੋਂ ਨਾਮ ਪੈ ਗਿਆ, ਹੋ ਗਿਆ ਜੀ ਹੁਣ। ਅਤੇ ਬਾਕੀ ਚਲੋ, ਮਾਲਕ ਨੇ ਕਿਰਪਾ ਨਾਲ ਸ਼ੁਰੂਆਤ ਕੀਤੀ ਆ,
ਠੀਕ ਹੈ ਜੀ। ਪੈਰ ਲਾਉਣੇ ਔਖੇ ਹੁੰਦੇ ਆ ਬਗਾਨੇ ਮੁਲਕ ਦੇ ਵਿੱਚ, ਬਾਕੀ ਵੀਰਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਸਾਰਾ ਕੁਝ ਗੋਰਾ ਲੰਘ ਗਿਆ ਪਿੱਛੇ, ਸਾਰਾ ਕੁਝ ਕਰਨ ਡੇ ਸਟਾਰਟਅਪ ਆ। ਬਾਕੀ ਹੌਲੀ ਹੌਲੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਮਾਲਕ ਕਿਰਪਾ ਕਰੂ ਤਰੱਕੀਆਂ ਬਖਸ਼ੂਗਾ। ਬਾਕੀ ਹੁਣ ਤੁਹਾਨੂੰ ਮੈਨਿਊ ਦਿਖਾਉਂਦੇ ਹਾਂ ਅਸੀਂ। ਤੋ ਗਾਈਸ ਹੁਣ ਅਸੀਂ ਬਹਿ ਗਏ ਅਤੇ ਹੁਣ ਤੁਹਾਨੂੰ ਦੱਸਦੇ ਹਾਂ ਇੱਥੇ ਸਾਈਡ 'ਤੇ ਫੋਟੋ ਲਾ ਤੀ ਆ ਫਰੰਟ ਪੇਜ ਦੀ, ਅਤੇ ਫਰੰਟ ਪੇਜ 'ਤੇ ਪਹਿਲਾਂ ਨਾਮ ਲਿਖਿਆ ਪਿਜ਼ਰੀਆ ਦਲਤੂਰਾ, ਇਹ ਹੈਗਾ ਨਾਮ ਰੈਸਟੋਰੈਂਟ ਦਾ, ਅਤੇ ਨਾਲ ਥੱਲੇ ਲਿਖਿਆ ਜਿੱਥੇ ਸੀ ਪੁਆਇੰਟ ਮਯੋਰ ਪਾਇਆ ਕਰੇ ਮਯੋਰ ਆ, ਮਤਲਬ ਨਾਮ ਆ 25 ਨੰਬਰ ਆ ਅਤੇ ਅਲੋਥ ਵਿੱਚ ਆ। ਅਤੇ ਇੱਥੇ ਵਟਸਐਪ ਨੰਬਰ ਵੀ ਦਿੱਤਾ ਆ ਅਤੇ ਉੱਦਾਂ ਫੋਨ ਨੰਬਰ, ਜੇ ਤੁਸੀਂ ਵਟਸਐਪ 'ਤੇ ਮੈਸੇਜ ਕਰੋਗੇ ਅਤੇ ਮੈਨਿਊ ਤੁਹਾਨੂੰ 10 ਮਿੰਟ 'ਚ ਜੇ ਨਾ ਪਹੁੰਚਿਆ ਫਿਰ ਤੁਸੀਂ ਕਾਲ ਕਰਨੀ ਆ, ਜਿਹਨੇ ਵਟਸਐਪ 'ਤੇ 10 ਮਿੰਟ 'ਚ ਉਬਲ ਤਾਂ ਪਹੁੰਚ ਜਾਂਦਾ ਆ, ਅਤੇ ਜਿਹਨੇ ਡਾਇਰੈਕਟ ਕਾਲ ਕਰਨੀ ਉਹ ਡਾਇਰੈਕਟ ਕਾਲ ਕਰ ਸਕਦਾ। ਅਤੇ ਥੱਲੇ ਲਿਖਿਆ ਜਿੱਥੇ ਲਿਖਿਆ ਉਰਾਰੀਓ ਦ ਲੂਨੇਸ ਆ ਡੋਮਿੰਗੋ ਦੇ ਦੋਸੇ ਆਲਸ ਕਤੋਰਸੇ, ਇਹਦਾ ਮਤਲਬ ਇਹ ਆ ਕਿ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ 7 ਦਿਨ ਖੁੱਲ੍ਹਾ ਆ, ਅਤੇ 12 ਵਜੇ ਤੋਂ ਲੈ ਕੇ ਸਵੇਰ ਦੇ ਸ਼ਾਮ ਦੇ 4 ਵਜੇ ਤੱਕ, ਅਤੇ ਫਿਰ 4 ਵਜੇ ਤੋਂ 6 ਵਜੇ, 4 ਵਜੇ ਤੋਂ ਲੈ ਕੇ 6 ਵਜੇ ਤੱਕ ਵਿੱਚ ਬ੍ਰੇਕ ਆ, ਅਤੇ 6 ਵਜੇ ਫਿਰ ਓਪਨ ਹੋਣਾ ਰਾਤ ਦੇ 12 ਵਜੇ ਤੱਕ। ਤੋ ਗਾਈਸ ਜਿਹੜੀ ਸਰਵਿਸਿਓ ਆ ਡੋਮੀਸੀਲੋ ਆ, ਇਹਦਾ ਮਤਲਬ ਆ ਜਿਹੜੀ ਲੋਥ ਵਿੱਚ ਡਿਲੀਵਰੀ ਆ ਉਹ ਮਿਨੀਮੋ, ਇੱਥੇ ਲਿਖਿਆ ਮਿਨੀਮੋ 200 ਯੂਰੋ ਓਲੋਥ, ਜੇ 12 ਯੂਰੋ ਦੀ ਤੁਸੀਂ ਮਤਲਬ ਖਰੀਦਦੇ ਹੋ, 12 ਯੂਰੋ ਦੀ ਖਰੀਦਦਾਰੀ ਕਰਦੇ ਹੋ ਤਾਂ ਫਿਰ ਤੁਹਾਨੂੰ ਲੋਥ ਵਿੱਚ ਡਿਲੀਵਰੀ ਪਹੁੰਚੂਗੀ, ਜੇ ਲੋਥ ਤੋਂ ਬਾਹਰ ਆ ਤੁਹਾਨੂੰ 15 ਯੂਰੋ ਦੀ ਖਰੀਦਦਾਰੀ ਕਰਨੀ ਪੈਣੀ ਆ ਫਿਰ ਤੁਹਾਨੂੰ ਡਿਲੀਵਰੀ ਪਹੁੰਚੂਗੀ। ਅਤੇ ਹੁਣ ਗੱਲ ਕਰਦੇ ਹਾਂ ਥੱਲੇ ਜਿਹੜੇ ਮੈਨਿਊ ਆ, ਸਾਡੇ ਕੋਲ ਹੈਗੇ ਇੱਥੇ 8 ਮੈਨਿਊ, ਅਤੇ ਪਹਿਲੇ ਹੈਗੇ ਪਾਨ ਦੇ ਪਿਤਾ ਵਾਲੇ ਜਿਹੜਾ ਬ੍ਰੈਡ ਨਾਲ ਆ, ਫਿਰ ਦੂਜੇ ਮੈਨਿਊ 'ਤੇ ਆ ਜਾਂਦੇ ਆ ਉਹ ਦਰੋਮਿਆਂ, ਉਹ ਰੋਟੀ 'ਚ ਹੁੰਦਾ ਰੋਟੀ ਲਪੇਟ ਕੇ ਮਤਲਬ ਵਿੱਚ ਜੋ ਤੁਸੀਂ ਪਾਉਣਾ ਚਾਹੇ ਪਵਾ ਸਕਦੇ ਆ। ਫਿਰ ਆ ਗਿਆ ਤਾਕੋ, ਤਾਕੋ ਵੀ ਉੱਦਾਂ ਦਾ ਹੀ ਹੁੰਦਾ ਆ ਅਤੇ ਉਹਦੇ ਵਿੱਚ ਤੁਸੀਂ ਮੀਟ ਪਾਇਆ ਹੁੰਦਾ ਆ, ਅਤੇ ਨਾਲ ਆ ਗਿਆ ਪਾਨ ਜਿਹੜਾ ਬਗਟ ਇਹਦਾ ਨਾਮ ਹੈਗਾ ਆ, ਅਤੇ ਵਿੱਚ ਤੁਸੀਂ ਮੀਟ ਲਾਉਣਾ ਜਾਂ ਵੈੱਜ ਕਰਨਾ ਆ ਉਹ ਤੁਸੀਂ ਕਰਾ ਸਕਦੇ। ਫਿਰ ਥੱਲੇ ਆ ਗਿਆ 5ਵੇਂ ਨੰਬਰ 'ਤੇ ਬਰਗਰ, ਅਤੇ ਫਿਰ ਇੱਧਰ ਹੈਗਾ ਆ ਕਬਾਬ ਪਲਾਤੋ, ਮਤਲਬ ਪਲੇਟ ਇੱਕ, ਉਹਦੇ ਵਿੱਚ ਮੀਟ ਸਲਾਦ ਸੌਸ ਸਾਰਾ ਕੁਛ ਤੁਹਾਨੂੰ ਮਿਲੂਗਾ। ਅਤੇ ਥੱਲੇ ਹੈਗੇ ਆ 2 ਪੀਜ਼ੇ ਮੇਰੀਓ ਜਿਹੜੇ ਹੈਗੇ ਆ ਮਤਲਬ ਮੇਰੀਆਨ, ਅਤੇ ਫਿਰ ਹੈਗੇ ਇੱਧਰ ਫੈਮਲੀਅਰ ਪੀਜ਼ਾ ਫੈਮਲੀ ਵਾਲੇ। ਅਤੇ ਹੁਣ ਅੱਗੇ ਪੇਜ ਖੋਲਦੇ ਹਾਂ, ਅਤੇ ਅਗਲੇ ਪੇਜ 'ਤੇ ਇੱਥੇ ਤੁਹਾਨੂੰ ਪੂਰੀ ਫੋਟੋ ਲਾ ਤੀ ਆ, ਅਤੇ ਇੱਥੇ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਬਾਬ ਸਾਡੇ ਕੋਲ ਅਲੱਗ ਅਲੱਗ ਟਾਈਪ ਦੇ ਆ, ਅਤੇ ਬਾਅਦ ਥੱਲੇ ਆ ਗਈ ਆ ਪਲਾਟ ਜਿਹੜੀ ਪਲੇਟ ਕਬਾਬ ਵਾਲੀ ਉਹ ਆ ਗਈ ਆ, ਫਿਰ ਇੱਧਰ ਆ ਗਿਆ ਬਗਟ ਜਿਹੜੇ ਤੁਹਾਨੂੰ ਅੱਗੇ ਦੱਸਿਆ ਸੀਗਾ, ਅਤੇ ਫਿਰ ਇੱਧਰ ਆ ਗਏ ਪਤਾਤੇ ਆ ਗਏ ਆ, ਅਤੇ ਪਲੇਟ ਆ ਗਈ ਫਿਰ, ਅਤੇ ਹਾਂ ਬਰਗਰ ਜਿਹੜੇ ਬਰਗਰ ਆ ਉਹ ਆ ਗਏ ਆ, ਅਤੇ ਥੱਲੇ ਇੱਧਰ ਸਲਾਦ ਕਿਹੜੇ ਵੀ ਟਾਈਪ ਦਾ ਤੁਸੀਂ ਬਣਾਉਣਾ ਚਾਹੁੰਦੇ ਆ, ਵਿੱਚ ਮੱਛੀ ਪਾਈਏ ਜੋ ਵੀ ਤੁਸੀਂ ਕਹੋਗੇ ਉਹ ਹੋ ਜੂਗਾ। ਅਤੇ ਫਿਰ ਐਂਡਲੇ ਪੇਜ 'ਤੇ ਆਉਂਦੇ ਹਾਂ, ਇੱਥੇ 32 ਤਰ੍ਹਾਂ ਦੇ ਪੀਜ਼ੇ ਆ, 32, ਅਤੇ 1-2 ਪੀਜ਼ੇ ਅਲੱਗ ਆ ਇੱਥੋਂ ਦੇ, ਇੱਕ ਹੈਗਾ ਮਰਗਰੀਤਾ ਉਹ ਅਲੱਗ ਆ, ਅਤੇ ਉਹ ਹੈਗਾ ਜਿਹੜਾ ਮੀਡੀਅਮ ਆ ਤਾਂ ਇਹ 'ਚ ਉਹ 7 ਦਾ ਆ, ਅਤੇ ਜਿਹੜਾ ਫੈਮਲੀਆਰ ਆ ਫੈਮਲੀ ਵਾਲਾ ਉਹ ਹੈਗਾ ਆ 13 ਦਾ, ਅਤੇ ਜਿਹੜਾ ਇੱਕ ਹੋਰ ਹੈਗਾ 3 ਨੰਬਰ 'ਤੇ ਉਹ ਹੈਗਾ ਕਲਸੋਨਾ, ਅਤੇ ਉਹ ਨਾ ਵੱਡਿਆਂ 'ਚ ਆ ਨਾ ਛੋਟਿਆਂ 'ਚ ਆ, ਉਹ ਹੈਗਾ 10 ਐਰੋ ਦਾ। ਅਤੇ ਬਾਕੀ ਪੀਜ਼ਿਆਂ ਦੇ ਰੇਟ ਜਿਹੜਾ ਮੇਦੀਓ ਆ ਮਤਲਬ ਮੀਡੀਅਮ ਪੀਜ਼ਾ ਜਿਹੜਾ ਉਹ ਤੁਹਾਨੂੰ ਪਏਗਾ 9 ਐਰੋ 'ਚ, ਜੇ ਕਿਸੇ ਨੇ ਫੈਮਲੀਆਰ ਪੀਜ਼ਾ ਕਹਾਉਣਾ ਫੈਮਲੀ ਵਾਲਾ ਉਹ ਤੁਹਾਨੂੰ ਪਏਗਾ 14 ਐਰੋ 'ਚ। ਬਸ ਇਹੀ ਕਾਰਨ ਸੀ ਜਿਹਦੇ ਕਰਕੇ ਵਲੌਗ ਮੇਰੇ ਹਿਸਾਬ ਦੇ ਨਾਲ ਕਾਫੀ ਲੇਟ ਹੋ ਚੁੱਕਾ ਵਾ, ਜੱਗੂ ਇੰਡੀਆ ਤੋਂ ਵੀ ਹੋ ਕੇ ਆ ਗਿਆ, ਉਸ ਤੋਂ ਬਾਅਦ ਵਿੱਚ ਵਲੌਗ ਪਿਆ, ਇਹੀ ਕਾਰਨ ਸੀ ਵੀ ਕੋਈ ਪ੍ਰੈਪਰੇਸ਼ਨ ਦੇ ਵਿੱਚ ਲੱਗੇ ਸੀ। ਠੀਕ ਆ, ਕਹਿੰਦਾ ਭਾਈ ਤੁਹਾਡੇ ਤੋਂ ਬਿਨਾਂ ਵਲੌਗ ਨਹੀਂ ਬਣਾਉਣਾ, ਅਤੇ ਮੈਂ ਵਲੌਗ ਬਣਾਵਾਂਗੇ, ਬੜੇ ਦਿਨ ਦਾ ਕਹਿਣ ਡਿਆ ਵਾ, ਫਿਰ ਮੈਂ ਕਿਹਾ ਵੀ ਨਹੀਂ ਅੱਜ ਬਣਾਉਂਦੇ ਹਾਂ, ਅਤੇ ਅਸੀਂ ਫਿਰ ਫਿਲਹਾਲ
ਥੋੜ੍ਹਾ ਜਿਹਾ ਵੀਰਾਂ ਨੂੰ ਕਿਹਾ ਵੀ ਸਾਨੂੰ ਥੋੜ੍ਹਾ ਟਾਈਮ ਦਿਓ ਸਾਈਡ 'ਤੇ, ਅਤੇ ਅਸੀਂ ਵਲੌਗ ਬਣਾ ਲਈਏ, ਸਹੀ ਆ। ਅਤੇ ਬਾਕੀ ਵੀਰਾਂ ਭਰਾਵਾਂ ਦੇ ਸਾਥ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆ, ਠੀਕ ਆ। ਅਸੀਂ ਕੰਮ ਕਰ ਆਪਣਾ ਵੀਰ ਭਰਾ ਕੋਈ ਪੰਜਾਬੀ ਕੋਈ ਆਉਣ ਵਾਲੇ ਟਾਈਮ 'ਚ ਕੋਈ ਇੱਥੇ ਗਰੋਥ ਕਰਦਾ ਕੋਈ ਤਰੱਕੀ ਕਰਦਾ, ਅਤੇ ਮੇਰੇ ਹਿਸਾਬ ਦੇ ਨਾਲ ਸਾਰਿਆਂ ਦਾ ਉਹ 'ਚ ਭਲਾ ਵਾ, ਸਹੀ ਆ। ਕੱਲ੍ਹ ਨੂੰ ਇੱਕ ਦੂਜੇ ਦਾ ਸਹਾਰਾ ਵੀ ਬਣ ਸਕਦੇ। ਬਾਕੀ ਤੁਹਾਨੂੰ ਅਗਲੀ ਗੱਲ ਜੱਗੂ ਦੱਸੇਗਾ। ਤੋ ਗਾਈਸ, ਤੁਹਾਨੂੰ ਕਿਹਾ ਸੀਗਾ ਬਹੁਤ ਟਾਈਮ ਪਹਿਲਾਂ, ਉਹ ਤਾਂ ਬਾਹਲਾ ਹੀ ਟਾਈਮ ਹੋ ਗਿਆ, ਕਿ ਜਦੋਂ 250 ਸਬਸਕ੍ਰਾਈਬਰਸ ਹੋਣਗੇ ਅਸੀਂ ਲਾਈਵ ਆਵਾਂਗੇ। ਅਤੇ ਉਦੋਂ ਤੋਂ ਲਾਈਵ ਮੈਂ ਇੰਡੀਆ ਚਲ ਗਿਆ ਸੀ, ਤੁਹਾਨੂੰ ਪਤਾ ਸੀਗਾ ਕੀ ਹੋਇਆ। ਅਤੇ ਹੁਣ ਤੁਸੀਂ 300 ਵੀ ਟਪਾ ਤਿਆ, ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਲਾਈਵ ਆਉਣ ਦੀ। ਤੁਹਾਨੂੰ ਇੱਥੇ ਦੁਕਾਨ 'ਤੇ ਮਿਲਾਂਗੇ ਅਸੀਂ, ਜਾਂ ਕਿਤੇ ਹੋਰ ਮਿਲਾਂਗੇ। ਦੁਕਾਨ ਤੋਂ ਇਲਾਵਾ ਤਾਂ ਅਸੀਂ ਹੋਰ ਕਿਤੇ ਜਾਂਦੇ ਨਹੀਂ, ਕਿਉਂਕਿ ਕੰਮ ਪੈਂਦਾ ਆ, ਅਤੇ ਕੰਮ ਸਾਰਿਆਂ ਨੂੰ ਜ਼ਰੂਰੀ ਆ। ਇੱਥੇ ਯੂਰਪ 'ਚ ਮਿਹਨਤ ਕਰਨਾ ਆ, ਅਤੇ ਮਿਹਨਤ ਅਸੀਂ ਕਰਦੇ ਰਹਾਂਗੇ। ਮਿਲਦੇ ਹਾਂ ਤੁਹਾਨੂੰ ਹੁਣ ਨੈਕਸਟ ਵਲੌਗ ਦੇ ਵਿੱਚ। ਉਮੀਦ ਆ ਇਹਨੂੰ ਵੱਧ ਤੋਂ ਵੱਧ ਪਿਆਰ ਦਿਓ, ਠੀਕ ਹੈ। ਵਲੌਗ ਨੂੰ ਵਲੌਗ ਹੁਣ ਆਉਣ ਵਾਲੇ ਟਾਈਮ 'ਚ ਜਲਦੀ ਆਉਣਗੇ। 300 ਤੋਂ ਪਲੱਸ ਸਬਸਕ੍ਰਾਈਬਰ ਤੁਸੀਂ ਕਰਤਾ ਜੱਗੂ ਵਾਲੇ ਪੇਜ 'ਤੇ, ਜੱਗੂ ਜੱਗੂ ਵਲੌਗ, ਠੀਕ ਹੈ। ਧੰਨਵਾਦ, ਸਹੀ ਹੈ। ਅਤੇ ਬਾਕੀ ਦਰਸ਼ਨ ਜ਼ਰੂਰ ਦਿਓ ਸਾਨੂੰ ਇੱਥੇ ਪੀਜੇ 'ਤੇ ਵੀ, ਠੀਕ ਹੈ ਜੀ। ਦਰਸ਼ਨ ਮਤਲਬ ਵੀ ਜ਼ਰੂਰ ਆਇਓ ਸਾਡੇ ਕੋਲ ਵੀ। ਬਾਕੀ ਟੇਸਟ ਕੋਈ ਕਮੀ ਪੇਸ਼ੀ ਜ਼ਰੂਰ ਦੱਸੋ, ਆ ਕੇ ਚੈੱਕ ਕਰਕੇ, ਠੀਕ ਹੈ। ਅਸੀਂ ਇਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਬਾਕੀ ਇੱਕ ਗੱਲ ਹੋਰ, ਇੱਕ ਗੱਲ ਹੁਣ ਜਿਹੜਾ ਨਾ ਮੇਲਾ ਆ ਰਿਹਾ ਆ, ਮੇਲੇ ਦਾ ਚੇਤਾ ਆ ਗਿਆ ਮੈਨੂੰ, ਇੱਥੇ ਪਿੱਛੇ ਸਟੇਜ ਵੀ ਲੱਗਾ ਆ। ਹਾਂਜੀ, ਤੇ ਮੇਲਾ ਆ ਰਿਹਾ ਜਿਹੜਾ ਪੰਘੂੜਿਆਲਾ, ਜਿੱਥੇ ਅਸੀਂ ਗਏ ਸੀਗੇ, ਤੁਹਾਨੂੰ ਪਤਾ ਪਿਛਲੇ ਸਾਲ ਦੇਖ ਲਓ ਹੁਣ ਆ ਗਿਆ। ਦੇਖੋ ਟਾਈਮ, ਦੇਖੋ ਭੱਜਾ ਹੀ ਜਾਂਦਾ ਆ, ਭੱਜਾ ਹੀ ਜਾਂਦਾ ਵਾ। ਤੇ ਹੁਣ ਜਿਹੜਾ ਮੇਲਾ ਆਊਗਾ ਉੱਥੇ ਵੀ ਵਲੌਗ ਤੁਹਾਨੂੰ ਪੂਰੇ ਘੈਂਟ ਘੈਂਟ ਮਿਲੂਗੇ, ਬੈਕ ਟੂ ਬੈਕ। ਤਿਆਰੀ ਫੁੱਲ ਆ, ਫੁੱਲ ਤਿਆਰੀ ਨਾਲ ਆ ਰਹੇ ਹਾਂ। ਸਹੀ ਆ, ਤੇ ਚਲੋ ਮਿਲਦੇ ਹਾਂ ਨੈਕਸਟ ਵਲੌਗ। ਲਾਈਕ, ਸ਼ੇਅਰ, ਠੋਕ ਕੇ ਸਬਸਕ੍ਰਾਈਬ ਕਰ ਦਿਓ, ਤੇ ਸਪੋਰਟ ਤੁਹਾਡੀ ਪੂਰੀ ਆ, ਧੰਨਵਾਦ।